ਦੇ ਨਿੱਕੇ ਨਿੱਕੇ ਨੁਕਤੇ ਵੀ ਆਪਣੇ ਬੱਚਿਆਂ ਨੂੰ ਹਜੇ ਤੱਕ ਸਿਖਾ ਨਹੀਂ ਸਕੇ। ਨਿੱਕੇ ਨਿੱਕੇ ਨੁਕਤੇ। ਅੱਜ ਕੋਈ ਰਿਸ਼ਤੇਦਾਰ ਆਵੇ ਨਾ ਸਾਡਿਆਂ ਪਰਿਵਾਰਾਂ ਦੇ ਵਿੱਚ, ਮੈਂ ਸਾਂਝੀ ਜੀ ਗੱਲ ਕਰ ਰਿਹਾ, ਹੋ ਸਕਦਾ ਕਈਆਂ ਦੇ ਪਰਿਵਾਰਾਂ ਦੇ ਵਿੱਚ ਬੜੇ ਸਿਆਣੇ ਬੱਚੇ ਹੋਣ, ਮਾਤਾ ਪਿਤਾ ਨੇ ਬਹੁਤ ਚੰਗਾ ਉਹਨਾਂ ਨੂੰ ਸਿਖਾਇਆ ਹੋਵੇ ਮਿਲ ਵਰਤਣਾ, ਪਰ ਬਹੁਤੀ ਵਾਰੀ ਐਸਾ ਵੇਖਿਆ ਜਾਂਦਾ ਵੀ ਸਿੱਖ ਪਰਿਵਾਰਾਂ ਦੇ ਵਿੱਚ ਵੀ ਨਾ ਬੱਚਿਆਂ ਦਾ ਹਾਲ ਕੀ ਹੋਇਆ ਪਿਆ। ਕੋਈ ਰਿਸ਼ਤੇਦਾਰ ਆਏ, ਜਦੋਂ ਰਿਸ਼ਤੇਦਾਰ ਆਏ ਤਾਂ ਬੱਚੇ ਪਤਾ ਕਿਉਂ ਕੀ ਕਰਦੇ ਆ, ਹਾਏ ਹੈਲੋ ਇਹ ਵਾਜੂ ਗਿਆ, ਜਾਂ ਫਿਰ ਕਈ ਕਰਨਗੇ ਸਤਿ ਸ੍ਰੀ ਅਕਾਲ, ਜਾਂ ਫਿਰ ਕਈ ਸਤਿ ਸ੍ਰੀ ਅਕਾਲ। ਔਰ ਸਾਡੇ ਵੱਖਰੇ ਵੱਖਰੇ ਕਹਿਣ ਦੇ ਤਰੀਕੇ, ਕੋਈ ਸਤਿ ਸ੍ਰੀ ਅਕਾਲ, ਇਹ ਸਤਿ ਸ੍ਰੀ ਅਕਾਲ ਲਫ਼ਜ਼ ਕਿੱਥੋਂ ਆਇਆ ਜੀ, ਇਹ ਤਾਂ ਕੋਈ ਲਫ਼ਜ਼ ਹੀ ਨਹੀਂ ਹੈਗਾ, ਨਾ ਹੀ ਸਤਿ ਸ੍ਰੀ ਅਕਾਲ ਕੋਈ ਲਫ਼ਜ਼ ਹੈ, ਕੋਈ ਸਤਿ ਸ੍ਰੀ ਅਕਾਲ ਕਹਿ ਰਿਹਾ, ਕੋਈ ਸਤਿ ਸ੍ਰੀ ਅਕਾਲ ਕਹਿ ਰਿਹਾ, ਲਫ਼ਜ਼ ਸੀਗਾ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇ ਸਤਿ ਸ੍ਰੀ ਅਕਾਲ ਲਫ਼ਜ਼ ਅਸੀਂ ਕਿਸੇ ਨੂੰ ਮਿਲਣ ਵੇਲੇ ਨਹੀਂ ਸੀ ਬੁਲਾਉਣਾ, ਇਹਦਾ ਭਾਵ ਪਤਾ ਕੀ ਸੀ, ਜਦੋਂ ਬੋਲੇ ਸੋਨੇ ਹਾਲ ਕਿਹਾ ਜਾਂਦਾ ਇਹ ਜਗਾਰੇ ਦਾ ਹਿੱਸਾ ਸੀਗਾ, ਜਦੋਂ ਬੋਲੇ ਸੋਨੇ ਹਾਲ ਕਿਹਾ ਜਾਂਦਾ ਉਹਦੇ ਬਾਅਦ ਇਹ ਸਤਿ ਸ੍ਰੀ ਅਕਾਲ ਬੁਲਾਇਆ ਜਾਂਦਾ, ਇਹ ਸਾਡਾ ਚੰਗੀ ਨਾਰਾ ਹੈ, ਜਾਂ ਅਰਦਾਸ ਤੋਂ ਬਾਅਦ ਬੁਲਾਉਣ ਦੀ ਇਸਦੀ ਮਰਿਆਦਾ ਹੈ। ਇਹ ਮਿਲਣ ਵੇਲੇ ਤਾਂ ਸਤਿ ਸ੍ਰੀ ਅਕਾਲ ਦੀ ਗੱਲ ਵੀ ਸੀ, ਕਿਤੇ ਨੇ ਸਤਿਗੁਰੂ ਨੇ ਇਹ ਕਿਹਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਹਿੰਦੇ ਆ ਕੇ ਆਪਦ ਸਿੰਘ ਜੋ ਪਾਵੇ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਅਸੀਂ ਆਪਣੇ ਬੱਚਿਆਂ ਨੂੰ ਵੀ ਗੱਲ ਨਹੀਂ ਸਿਖਾ ਸਕੇ ਵੀ ਬੇਟਾ ਜਦੋਂ ਘਰ ਦੇ ਵਿੱਚ ਕੋਈ ਆਵੇ ਨਾ ਤੈਨੂੰ ਫਤਿਹ ਬੁਲਾਏ। ਨਿੱਕੇ ਨਿੱਕੇ ਨੁਕਤੇ ਨੇ, ਬਹੁਤੀ ਵੱਡੀਆਂ ਗੱਲਾਂ ਮੈਂ ਨਹੀਂ ਇੱਥੇ ਕਰਨ ਆਇਆ, ਨਾ ਹੀ ਮੈਨੂੰ ਲੋੜ ਹੈ ਕਰਨ ਦੀ, ਤੇ ਇੱਥੇ ਅਸੀਂ ਨਿੱਕੇ ਨਿੱਕੇ ਨੁਕਤੇ ਨਹੀਂ ਸਿਖਾ ਸਕਦੇ। ਇੱਕ ਬੇਨਤੀ ਹੋਰ ਕਰਾਂ, ਅਸੀਂ ਕਹਿੰਦੇ ਹਾਂ ਕਿ ਅਸੀਂ ਬੜੇ ਅਮੀਰ ਹਾਂ, ਸਾਡੇ ਕੋਲ ਪੈਸਾ ਬਹੁਤ ਜ਼ਿਆਦਾ ਹੈ, ਅਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਬੰਦਗੀ ਨਾ, ਸਾਧੂ ਕਹਿੰਦੇ ਮੈਨੂੰ ਤਾਂ ਲੱਗਦਾ ਕਿ ਅੱਜ ਦਾ ਸਿੱਖ ਗਰੀਬ ਹੀ ਬੜਾ ਹੋਇਆ ਪਿਆ, ਜਿਹਦੇ ਕੋਲ ਭਾਵੇਂ ਲੱਖਾਂ ਕਰੋੜਾਂ ਰੁਪਈਆ ਵੀ ਹੈ ਨਾ, ਬੜੇ ਵੱਡੇ ਵੱਡੇ ਮਹਿਲ ਮਾੜੀਆਂ ਨੇ, ਤੇ ਉਹਨਾਂ ਦੇ ਪਰਿਵਾਰਾਂ ਵਿੱਚ ਬੱਚੇ ਅੱਜ ਤੱਕ ਫਤਿਹ ਕਰਵਾਉਣੀ ਨਾ ਸਿੱਖੇ, ਸਮਝ ਉਹ ਪਰਿਵਾਰ ਸਭ ਕੁਛ ਜਿਹਦੇ ਘਰ ਵਿੱਚ ਗੁਰੂ ਦੀ ਸਿੱਖੀ ਨਹੀਂ, ਭਾਵੇਂ ਉਹਦੇ ਘਰ ਵਿੱਚ ਬਹੁਤ ਕੁਛ ਹੋਵੇ ਪਰ ਉਹ ਪਰਿਵਾਰ ਸਭ ਤੋਂ ਗਰੀਬ, ਉਹ ਸਾਡੇ ਹੁੰਦੇ ਆ ਨਾ ਕਿ ਅਸੀਂ ਗਰੀਬ ਬਣਨਾ। ਭਾਈ ਮਾਤੋ ਦੇ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਗੁਰੂ ਦੀ ਸਿੱਖਿਆ ਦਿੱਤੀ ਸੀ, ਤੇ ਮਲਕ ਭਾਗੋ ਜਿਹੜਾ ਅਮੀਰ ਸੀਗਾ ਉਹ ਆਵਾਜ਼ਾਂ ਮਾਰੀ ਗਿਆ, ਗੁਰੂ ਪਾਤਸ਼ਾਹ ਆਓ ਮੇਰੇ ਕੋਲ ਆਓ, ਸਾਧੂ ਗਏ ਨੇ। ਪਰ ਅਸੀਂ ਨਾ ਇਤਿਹਾਸ ਤੋਂ ਸਿੱਖਿਆ ਲਈ, ਨਾ ਅਸੀਂ ਸਤਿਗੁਰੂ ਦੀ ਬਾਣੀ ਤੋਂ ਸਿੱਖਿਆ ਲਈ। ਇੱਕ ਬੇਨਤੀ ਕਰਾਂ, ਦੇਖੋ ਪੁਰਾਤਨ ਸਮੇਂ ਦੇ ਵਿੱਚ ਨਾ ਜਦੋਂ ਬਾਹਰੋਂ ਦੀ ਹਮਲਾਵਰ ਆਉਂਦਾ ਹੁੰਦਾ ਸੀ, ਗੌਰ ਕਰਿਓ ਤੇਰਾ ਗੱਲ ਵੱਲ, ਪੁਰਾਤਨ ਸਮੇਂ ਵਿੱਚ ਜਦੋਂ ਬਾਹਰੋਂ ਦੀ ਹਮਲਾਵਰ ਆਉਂਦਾ ਹੁੰਦਾ ਸੀ ਨਾ, ਹਿੰਦੁਸਤਾਨ ਦੇ ਉੱਤੇ ਹਮਲਾ ਕਰਨ ਵਾਸਤੇ ਨਾ ਬੜੇ ਤਗੜੇ ਤਗੜੇ ਹੋਣੇ ਉਹਨਾਂ ਦੇ, ਮੁਹੰਮਦ ਬਿਨ ਕਾਸਿਮ, ਸ਼ੇਰ ਮੁਹੰਮਦ ਖਾਨ, ਅਹਿਮਦ ਸ਼ਾਹ ਅਬਦਾਲੀ, ਮਹਿਮੂਦ ਗਜ਼ਨਵੀ, ਤੈਮੂਰ ਲੰਗ, ਜਦੋਂ ਉਹਨਾਂ ਨੇ ਹਮਲਾਵਰਾਂ ਨੇ ਬਾਹਰੋਂ ਦੀ ਆਇਆ ਕਰਨਾ ਇੱਥੇ ਹਮਲਾ ਕਰਨ ਵਾਸਤੇ, ਜਿਹੜੇ ਇੱਥੋਂ ਦੇ ਲੋਕ ਹੁੰਦੇ ਸੀ ਨਾ ਉਹਨਾਂ ਦਾ ਏਡਾ ਵੱਡਾ ਨਾਂ ਸੁਣ ਕੇ ਇੱਕ ਵਾਰ ਕੰਮ ਜਾਇਆ ਕਰਦੇ ਸੀ, ਨਾਂ ਵੱਡੇ ਵੱਡੇ ਹੁਣ, ਮੁਹੰਮਦ ਬਿਨ ਕਾਸਿਮ, ਅਹਿਮਦ ਸ਼ਾਹ ਅਬਦਾਲੀ, ਹੁਣ ਏਡੇ ਵੱਡੇ ਵੱਡੇ ਨਾਂ ਸੁਣ ਕੇ ਜਿਹੜੇ ਇੱਥੋਂ ਦੇ ਲੋਕ ਸੀ ਇਹਨਾਂ ਦੇ ਨਾਮ ਹੋਣੇ ਵਿਚਾਰਿਆਂ ਦੇ, ਛੱਲੀ ਰਾਮ, ਕੁੱਲੀ ਰਾਮ, ਸਿਹਾਰੀ ਮੱਲ, ਬਿਹਾਰੀ ਮੱਲ, ਕਰੋੜੀ ਮੱਲ, ਇਹਨਾਂ ਵਿਚਾਰਿਆਂ ਨੇ ਡਰਜਿਆ ਕਰਨਾ ਕਿਉਂਕਿ ਬੜੇ ਹਲਕੇ ਫੁਲਕੇ ਜੇ ਨਾਂ। ਸਤਿਗੁਰੂ ਆਏ, ਸਤਿਗੁਰੂ ਨੇ ਵੇਖਿਆ ਵੀ ਇਹਦੇ ਕੰਮ ਹੀ ਬਹੁਤ ਖਰਾਬ ਹੈ, ਸਤਿਗੁਰੂ ਆਏ, ਸਤਿਗੁਰੂ ਨੇ ਨਾਂ ਚੜ੍ਹਦੀ ਕਲਾ ਵਾਲੇ ਦਿੱਤੇ, ਗਰਜਾ ਸਿੰਘ, ਗੋਤਾ ਸਿੰਘ, ਬੰਦਾ ਸਿੰਘ, ਤਾਰੂ ਸਿੰਘ, ਇੱਕ ਸਿੱਖ ਦਾ ਨਾਮ ਇਤਿਹਾਸ ਆਉਂਦਾ ਧਰਤੀ ਤੱਕ ਧਕੇਲ ਸਿੰਘ, ਸਤਿਗੁਰੂ ਨੇ ਚੜ੍ਹਦੀ ਕਲਾ ਵਾਲੇ ਨਾਮ ਦਿੱਤੇ ਵੀ ਮੇਰੇ ਸਿੱਖਾਂ ਦੇ ਅੰਦਰ ਚੜ੍ਹਦੀ ਕਲਾ ਆਵੇ। ਪਰ ਜਿਹੜਾ ਕੰਮ ਕਦੀ ਉਹ ਲੋਕ ਕਰਦੇ ਸੀ ਨਾ ਕਰੋੜੀ ਵੱਲ, ਸਿਹਾਰੀ ਵੱਲ, ਅੱਜ ਉਹ ਸਾਡੇ ਵਿੱਚ ਫਿਰ ਆ ਗਿਆ, ਬਸ ਰੂਪ ਬਦਲ ਗਿਆ। ਅੱਜ ਨਾਂ ਸੁਣ ਲਓ ਬੱਚਿਆਂ ਦੇ, ਟੀ ਟੂ, ਬੀ ਟੂ, ਨੀ ਟੂ, ਚਿੰਟੂ, ਪਿੰਟੂ, ਕਿੰਟੀ, ਆ ਕੀ ਨਾਮ ਨੇ, ਟੋਮੀ, ਕੁੱਤੇ ਵਾਲੇ ਨਾਂ ਹੀ ਅਸੀਂ ਰੱਖ ਲਏ ਨਾ ਆਪਣੇ ਬੱਚਿਆਂ ਦੇ। ਮੈਨੂੰ ਮਾਫ ਕਰਿਓ, ਮੈਂ ਖਲਾਸੀ ਦੀ ਗੱਲ ਕਰਦਾ ਹੁੰਦਾ, ਅੱਜ ਜਦੋਂ ਕੋਈ ਬੱਚੇ ਨੂੰ ਆਵਾਜ਼ ਮਾਰਦਾ ਤਾਂ ਮੈਨੂੰ ਲੱਗਦਾ ਕਿਸੇ ਕੁੱਤੇ ਨੂੰ ਆਵਾਜ਼ ਮਾਰੀਏ। ਅਸੀਂ ਸੱਭਿਆਚਾਰ ਗਵਾਤਾ, ਅੱਜ ਅਸੀਂ ਆਪਣੇ ਬੱਚਿਆਂ ਦਾ ਨਾਮ ਦੇ ਨਾਲ ਸਿੰਘ ਜਾਂ ਕੌਰ ਵੀ ਨਹੀਂ ਲਾਇਆ। ਹੁਣ ਜਿਹਨੂੰ ਅਸੀਂ ਅੱਜ ਟੀਟੂ ਬੁਲਾ ਰਹੇ ਹਾਂ, ਮੰਨ ਲਓ ਕੱਲ ਨੂੰ 70 ਸਾਲ ਦਾ ਹੋ ਜਾਏ, ਉਹਨੂੰ ਕਹਾਂਗੇ ਟੀਟੂ ਇੱਧਰ ਆ, ਚੰਗਾ ਤਾਂ ਜਿਹੜਾ ਬਜ਼ੁਰਗ ਬਾਪੂ 70 ਸਾਲ ਦਾ ਉਹਨੂੰ ਟੀਟੂ ਕਹਿ ਕੇ ਬੁਲਾਇਆ ਜਾ ਰਿਹਾ, ਪਰ ਅਸੀਂ ਨਾਂ ਰੱਖ ਦਿੱਤੇ ਕਿਸੇ ਨਾਲ ਟੀਟੂ, ਟੀਟੂ, ਟੀਟੂ ਰੱਖਦੇ। ਕਈ ਕੁੜੀਆਂ ਦੇ ਨਾਮ ਅਸੀਂ ਗੁੱਡੀ ਪਾ ਦਿੰਦੇ ਹਾਂ, ਤੇ ਮੰਨ ਲਓ ਜਦੋਂ ਉਹੀ ਗੁੱਡੀ 80 ਸਾਲ ਦੀ ਹੋਵੇ ਉਹ ਵੀ ਸਾਡੀ ਗੁੱਡੀ ਆਈ ਹੈ, ਕਿੱਦਾਂ ਕਿੱਦਾਂ ਲੱਗੇਗਾ, ਚੰਗਾ ਨਹੀਂ ਲੱਗੇਗਾ, ਪਰ ਅਸੀਂ ਰੱਖਦੇ।
ਕਦੇ ਵਿਚਾਰ ਕੇ ਇਹਨਾਂ ਨੁਕਤਿਆਂ ਨੂੰ ਵੇਖੋ। ਸਿੰਘ ਤੇ ਕੌਰ ਸਤਿਗੁਰੂ ਨੇ ਸਾਡੇ ਨਾਮਾਂ ਦੇ ਨਾਲ ਲਾਏ। ਸਿੰਘ ਦਾ ਮਤਲਬ ਪਤਾ ਕੀ ਹੁੰਦਾ? ਸ਼ੇਰ। ਕੌਰ ਦਾ ਮਤਲਬ ਹੁੰਦਾ ਰਾਜਕੁਮਾਰ, ਰਾਜਕੁਮਾਰਾਂ ਦੇ ਬੇਟੇ। ਮਾਣ ਦਿੱਤਾ ਸੀ ਮੇਰੇ ਸਤਿਗੁਰੂ ਨੇ ਆਪਣੀਆਂ ਧੀਆਂ ਨੂੰ ਵੀ ਇਹ ਵੀ ਰਾਜਕੁਮਾਰਾਂ ਦੇ ਬੇਟੇ ਨੇ, ਰਾਜਕੁਮਾਰੀਆਂ ਨੇ। ਪਰ ਨਾ ਸਾਡੀਆਂ ਭੈਣਾਂ ਨੂੰ ਆਪਣੇ ਨਾਂ ਦੇ ਪਿੱਛੇ ਕੌਰ ਲੈਣਾ ਚੰਗਾ ਲੱਗਦਾ ਤੇ ਨਾ ਸਾਡੇ ਵੀਰਾਂ ਨੂੰ। ਆ ਜਾਤ ਜ਼ਰੂਰ ਲਾ ਲਵਾਂਗੇ, ਇਹਨਾਂ ਜ਼ਰੂਰ ਕਹਿ ਦਾਂਗੇ ਵੇਲਾਂ, ਭੰਸਲਾਂ, ਸਗੂਆਂ, ਫਲਾਣੇ ਫਲਾਣੇ, ਉਹ ਲਾ ਲਾਂਗੇ ਅਸੀਂ। ਪਰ ਸਿੰਘ ਲਾਉਣਾ ਪੈ ਜੇ ਤੇ ਬਹੁਤ ਵਾਰ ਸਾਨੂੰ ਔਖਾ ਹੁੰਦਾ। ਤੇ ਅੱਜ ਬੱਚਿਆਂ ਸਕੂਲਾਂ ਚ ਵੀ ਜਦੋਂ ਮਾਂ ਪਿਓ ਨਾਂ ਲਿਖਾਉਂਦੇ ਨੇ ਨਾ, ਸਿੰਘ ਵਿੱਚੋਂ ਆਪ ਹੀ ਢਾ ਦਿੰਦੇ। ਵਿਆਹਾਂ ਦੇ ਕਾਰਡ ਛਪਦੇ ਇੱਥੋਂ ਤੱਕ, ਦੇਖੋ ਵਿਆਹਾਂ ਦੇ ਕਾਰਡ ਛਪਦੇ, ਉੱਤੇ ਵੀ ਸਿੰਘ ਵੀ ਨਹੀਂ ਹੁੰਦਾ, ਕੌਰ ਵੀ ਨਹੀਂ ਹੁੰਦਾ। ਪਛਾਣਨਾ ਔਖਾ ਹੋਇਆ ਹੁੰਦਾ ਵੀ ਮੁੰਡਾ ਕਿਹੜਾ ਤੇ ਕੁੜੀ ਕਿਹੜੀ, ਕਿਉਂਕਿ ਨਾਮ ਸਿੱਖਾਂ ਦੇ ਇੱਦਾਂ ਦੇ, ਜਸਮੀਤ ਸਿੰਘ, ਮਨਜੀਤ ਸਿੰਘ। ਹੁਣ ਮਨਜੀਤ ਕੌਰ ਵੀ ਹੋ ਸਕਦਾ, ਜਸਮੀਤ ਸਿੰਘ ਤੇ ਜਸਮੀਤ ਕੌਰ ਵੀ ਹੋ ਸਕਦਾ, ਪਤਾ ਨਹੀਂ ਲੱਗਦਾ ਕੁਝ। ਪਰ ਅਸੀਂ ਇੱਕ ਏਦਾਂ ਦੀ ਗੱਲ ਜਿਹੜੀ ਆਪਣੇ ਅੰਦਰ ਪਾਲ ਕੇ ਬੈਠੇ ਹੋਏ ਆ, ਅਸੀਂ ਸਮਝਿਆ ਨਹੀਂ। ਆ ਨਿੱਕੀਆਂ ਨਿੱਕੀਆਂ ਗੱਲਾਂ ਨੇ, ਜਿੱਦਣ ਸਾਡੇ ਪਰਿਵਾਰਾਂ ਦੇ ਵਿੱਚ ਇਹ ਨਿੱਕੀਆਂ ਨਿੱਕੀਆਂ ਗੱਲਾਂ ਹੀ ਆ ਗਈਆਂ ਨਾ, ਜਿੱਦਣ ਸਮਝ ਲਓ ਅਸੀਂ ਗੁਰੂ ਵਾਲੇ ਪਾਸੇ ਨੂੰ ਜਾਣਾ ਸ਼ੁਰੂ ਕਰ ਦਿੱਤਾ।